ਲੋਕ ਸਭਾ ਹਲਕਾ ਸੰਗਰੂਰ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਆਪਸੀ ਤਕਰਾਰ ਸਿਖਰਾਂ ਤੇ ਪਹੁੰਚ ਗਈ ਹੈ, ਜਿੱਥੇ ਕੇਵਲ ਸਿੰਘ ਢਿੱਲੋਂ ਕਹਿ ਰਹੇ ਹਨ ਕਿ ਉਹਨਾਂ ਦੀਆਂ ਰੈਲੀਆਂ ਵਿੱਚ ਸਵਾਲ ਪੁੱਛਣ ਵਾਲੇ ਨੌਜਵਾਨ ਨਸ਼ੇੜੀ ਹੁੰਦੇ ਨੇ ਤੇ ਭਗਵੰਤ ਮਾਨ ਵੱਲੋਂ ਭੇਜੇ ਗਏ ਹੁੰਦੇ ਨੇ, ਪਰ ਭਗਵੰਤ ਮਾਨ ਕਹਿ ਰਹੇ ਨੇ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਲੋਕ ਸਵਾਲ ਪੁੱਛ ਰਹੇ ਨੇ। ਬਿਲਕੁਲ ਗਲਤ ਹੈ ਜੀ, ਅਸੀਂ ਡਟ ਕੇ ਮੈਂ ਕਿਹਾ ਹਰੇਕ ਚੀਜ਼ ਦਾ ਜਵਾਬ ਦਿੰਦੇ ਹਾਂ। ਇਹਨੇ ਹੁਣ ਬੁਖਲਾਹਟ ਛਾ ਕੇ ਕੱਲ੍ਹ ਇੱਕ ਦੋ ਮੁੰਡੇ ਭੇਜ ਤੇ ਜਾਣ ਕੇ ਸਪੌਂਸਰ ਕਰਕੇ ਜਿਹੜਾ ਹੁੱਲੜਬਾਜ਼ੀ ਕਰਦੇ ਸੀ, ਸਾਡੇ ਵਰਕਰਾਂ ਨੇ ਕਿਹਾ ਵੀ ਸਪੀਚ ਖਤਮ ਹੋ ਜਾਣ 'ਤੇ ਇੱਕ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦੇਵਾਂਗੇ। ਇਹਦੇ ਸਵਾਲ ਤਾਂ ਹੁੰਦੇ ਨਹੀਂ, ਉਹ ਵਿਚਾਰੇ ਪਹਿਲਾਂ ਨਸ਼ੇ 'ਚ ਹੁੰਦੇ ਆ ਮੁੰਡੇ, ਉਹ ਸਵਾਲ ਪੁੱਛ ਨਹੀਂ ਸਕਦੇ, ਪਰ ਜਸਟ ਮਾਹੌਲ ਖਰਾਬ ਕਰਨ ਦੇ ਮਾਰੇ ਸਾਨੂੰ ਕੋਈ ਫਿਕਰ ਨਹੀਂ। ਲੋਕ ਸਾਡੇ ਨਾਲ ਆ, ਭਗਵੰਤ ਮਾਨ ਰੇਸ 'ਚੋਂ ਆਊਟ ਹੋ ਚੁੱਕੇ ਆ, ਇਹ ਤਾਂ ਸਿਰਫ ਬੁਕਲਾਹਟ ਦੇ ਵਿੱਚ ਇਹ ਸਾਰੀਆਂ ਗੱਲਾਂ ਕਰ ਰਹੇ। ਦੇਖੋ ਜੀ, ਇਹ ਮੈਂ ਤਾਂ ਕਹਿੰਦਾ ਸਾਬਾਸ਼ ਹੈ ਜੋ ਬੀਬੀ ਜੀ ਨੇ ਕਿਹਾ, ਕੈਪਟਨ ਅਮਰਿੰਦਰ ਸਿੰਘ ਸਾਡੇ ਬੱਬਰ ਸ਼ੇਰ ਨੇ 8 ਲੱਖ ਕਿਸਾਨਾਂ ਦੇ 5,000 ਕਰੋੜ ਤੋਂ ਜ਼ਿਆਦਾ ਕਰਜ਼ੇ ਮਾਫ਼ ਕਰ ਚੁੱਕਿਆ, 6.5 ਲੱਖ ਨੌਜਵਾਨਾਂ ਨੂੰ ਸਿੱਧੇ ਤੇ ਸਿੱਧੇ ਤੌਰ 'ਤੇ ਰੁਜ਼ਗਾਰ ਮਿਲ ਚੁੱਕੀ ਆ। ਮੈਂ ਪਰਸੋਂ ਭਗਵੰਤ ਮਾਨ ਦੇ ਪਿੰਡ ਸਤੌਜ ਦੇ ਨਾਲ ਧਰਮਗੜ੍ਹ ਗਿਆ ਸੀ, ਉੱਥੇ ਮੈਨੂੰ ਲਾਈਨਮੈਨ ਮਿਲੇ। ਲਾਈਨਮੈਨ ਕਹਿੰਦੇ ਜੀ ਅਸੀਂ ਤੁਹਾਡਾ ਧੰਨਵਾਦ ਕਰਨਾ, ਕੈਪਟਨ ਸਾਹਿਬ ਨੂੰ ਧੰਨਵਾਦ ਕਰ ਦਿਓ, ਸਾਡੇ ਇਸ ਇਲਾਕੇ 'ਚੋਂ 2,800 ਲਾਈਨਮੈਨਾਂ ਨੂੰ ਅਪੁਆਇੰਟਮੈਂਟ ਲੈਟਰ ਵੀ ਮਿਲ ਗਏ ਅਤੇ ਕੰਮ ਕਰ ਉਹਨੇ ਜੁਆਇਨ ਵੀ ਕਰ ਲਈ ਨੌਕਰੀ। ਸਰ ਸਪੌਂਸਰ ਕਰਕੇ ਨਹੀਂ ਜੀ, ਮੈਂ 5 ਸਾਲਾਂ ਤੋਂ ਲੋਕਾਂ ਨੂੰ ਇਹ ਕਹੀ ਜਾਂਦਾ ਕਿ ਤੁਸੀਂ ਇਹਨਾਂ ਨੂੰ ਸਵਾਲ ਪੁੱਛਿਆ ਕਰੋ, ਮੈਨੂੰ ਬਹੁਤ ਸਕੂਨ ਹੈ ਕਿ ਲੋਕ ਸਵਾਲ ਪੁੱਛਣ ਲੱਗੇ, ਮੈਨੂੰ ਵੀ ਪੁੱਛਣਗੇ ਉਹ, ਮੈਂ ਵੀ ਆਪਣਾ ਰਿਪੋਰਟ ਕਾਰਡ ਦੇਊਂਗਾ। ਮੇਰਾ ਰਿਪੋਰਟ ਕਾਰਡ ਅੱਧਾ ਤਾਂ ਉਹਨਾਂ ਦੇ ਮੋਬਾਈਲ ਫੋਨਾਂ 'ਚ ਹੀ ਪਿਆ ਹੁੰਦਾ, ਪਾਰਲੀਮੈਂਟ ਦੇ ਜਿਹੜੇ ਮੈਂ ਬੋਲਿਆ ਮੁੱਦੇ ਉਹਨਾਂ ਦੇ, ਅੱਧਾ ਬਾਕੀ ਉਹਨਾਂ ਨੂੰ ਸੜਕਾਂ 'ਤੇ ਜਾਂ ਪਿੰਡਾਂ 'ਚ ਨਜ਼ਰ ਆਉਂਦਾ ਮੇਰਾ ਰਿਪੋਰਟ ਕਾਰਡ, ਜਿਹੜਾ ਪੈਸਾ ਲੱਗਿਆ ਹੋਇਆ। ਸੋ ਕੇਵਲ ਢਿੱਲੋਂ ਜੀ, ਸਵਾਲਾਂ ਦੇ ਜਵਾਬ ਦਿਓ, ਕਿਸੇ ਹੋਰ 'ਤੇ ਹੁਣ ਸਪੌਂਸਰ ਨਾ ਕਰੋ। ਭਗਵੰਤ ਮਾਨ ਨੇ ਹਿੰਮਤ ਭਰੀ ਹੈ ਕੇਵਲ ਢਿੱਲੋਂ ਸਾਹਿਬ, ਲੋਕਾਂ ਨੂੰ ਸਵਾਲ ਪੁੱਛਣ ਦੀ। ਮੈਨੂੰ ਬਹੁਤ ਸਕੂਨ ਹੈ ਕਿ ਜਿਹੜੇ ਇੰਜਣ ਮੰਨ ਕੇ ਮੈਂ ਹੈਂਡਲ ਮਾਰੀ ਜਾਂਦਾ ਸੀ, ਲੋਕਾਂ ਨੇ ਟੱਸ ਸੁੱਟ ਤੀ, ਇੰਜਣ ਸਟਾਰਟ ਹੋ ਗਿਆ। ਮਾਨ ਸਾਹਿਬ, ਜਿਹੜੇ ਕਾਂਗਰਸ ਸਰਕਾਰ ਨੇ ਚੋਣਾਂ ਦੌਰਾਨ ਵਾਅਦੇ ਕੀਤੇ ਸੀਗੇ ਬੇਰੁਜ਼ਗਾਰੀ ਦਾ, ਉਹਦੇ ਬਾਰੇ ਕੋਈ ਦੋਸ਼? ਦੋ ਸ਼ਬਦ ਹੈ ਹੀ ਨਹੀਂ ਜੀ ਉਹਦੇ ਬਾਰੇ, ਦੋ ਸ਼ਬਦ ਇਹ ਹੈ ਪੂਰੇ ਨਹੀਂ ਕੀਤੇ। ਦਰਅਸਲ ਕੇਵਲ ਸਿੰਘ ਢਿੱਲੋਂ ਨੇ ਕਿਹਾ ਕਿ ਲੋਕਾਂ ਦੇ ਮਨਾਂ ਵਿੱਚ ਸਵਾਲ ਹੁੰਦੇ ਨੇ ਤੇ ਉਹ ਹਰ ਸਵਾਲ ਦਾ ਜਵਾਬ ਦਿੰਦੇ ਨੇ, ਪਰ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਨੌਜਵਾਨ ਸਵਾਲਾਂ ਦੇ ਬਹਾਨੇ ਹੁੱਲੜਬਾਜ਼ੀ ਕਰਦੇ ਹਨ ਤੇ ਇਹ ਨੌਜਵਾਨ ਭਗਵੰਤ ਮਾਨ ਵੱਲੋਂ ਸਪੌਂਸਰ ਹੁੰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਸਵਾਲ ਕਰਨ ਵਾਲੇ ਨੌਜਵਾਨ ਨਸ਼ੇ 'ਚ ਹੁੰਦੇ ਨੇ। ਸੰਗਰੂਰ ਤੋਂ ਅਨਿਲ ਜੈਨ, ਖਬਰ ਹਰਪਲ ਇੰਡੀਆ ਲਈ।